ਜੇ ਤੁਸੀਂ $20 ਘੰਟਾ ਕਮਾ ਰਹੇ ਹੋ ਤੇ ਫਿਰ ਵੀ ਮਹੀਨੇ ਦੇ ਐਂਡ ਤੇ ਬੈਂਕ ਅਕਾਊਂਟ ਜ਼ੀਰੋ ਹੈ ਤਾਂ ਪਹਿਲਾਂ ਸੁਣ ਲਓ, ਪ੍ਰੋਬਲਮ ਤੁਸੀਂ ਨਹੀਂ, ਪ੍ਰੋਬਲਮ ਸਿਸਟਮ ਹੈ। ਕਿਉਂਕਿ ਅੱਜ $20 ਪ੍ਰਤੀ ਘੰਟਾ ਡੀਸੈਂਟ ਵੇਜ ਨਹੀਂ ਹੈ। ਅੱਜ ਇਹ ਇੱਕ ਨਵੀਂ ਪੋਵਰਟੀ ਲਾਈਨ ਬਣ ਚੁੱਕੀ ਹੈ। 10 ਸਾਲ ਪਹਿਲਾਂ $20 ਤੇ ਬੰਦਾ ਕਹਿੰਦਾ ਸੀ ਚਲ ਠੀਕ ਹੈ ਯਾਰ, ਗੁਜ਼ਾਰਾ ਹੋ ਜੂ। ਪਰ ਅੱਜ $20 ਤੇ ਬੰਦਾ ਸਿਰਫ ਇਹ ਪੁੱਛਦਾ ਹੈ ਯਾਰ ਰੈਂਟ ਦੇਵਾਂ ਕਿ ਰੋਟੀ ਖਾਵਾਂ। ਅੱਜ ਗੁਰਾਲਮ ਟਾਕਸ ਵਿੱਚ ਅਸੀਂ 5 ਚੀਜ਼ਾਂ ਤੋੜ ਕੇ ਸਮਝਾਂਗੇ। ਨੈਟ ਪੇ ਦੀ ਰਿਐਲਿਟੀ, ਹਾਊਸਿੰਗ ਦਾ ਰਾਖਸ਼, ਲਿਵਿੰਗ ਵੇਜ ਗੈਪ, ਗਰੋਸਰੀ ਪਲੱਸ ਬਿਲਸ ਜਿਹੜੇ ਕਿ ਇਨਕਮ ਨੂੰ ਸਕੁਈਜ਼ ਕਰ ਰਹੇ ਨੇ, ਤੇ ਸਭ ਤੋਂ ਇੰਪੋਰਟੈਂਟ ਤੁਹਾਡੇ ਨਾਲ ਐਕਚੁਅਲੀ ਹੋ ਕੀ ਰਿਹਾ ਹੈ ਤੇ ਕਿਉਂ ਹੋ ਰਿਹਾ ਹੈ। ਸਭ ਤੋਂ ਪਹਿਲਾ ਰੀਜ਼ਨ ਹੈ ਕਿ $20 ਸੁਣਨ ਦੇ ਵਿੱਚ ਤਾਂ ਵਧੀਆ ਲੱਗਦਾ ਹੈ, ਪਰ 40 ਘੰਟੇ ਹਫ਼ਤੇ ਦੇ ਹਿਸਾਬ ਨਾਲ ਗ੍ਰੋਸ ਲਗਭਗ ਬਣਦਾ ਹੈ $3466 ਪ੍ਰਤੀ ਮਹੀਨਾ। ਪਰ ਸਵਾਲ ਇਹ ਹੈ ਕਿ ਤੁਹਾਡੇ ਅਕਾਊਂਟ ਵਿੱਚ ਇੰਨੇ ਆਉਂਦੇ ਨੇ? ਨਹੀਂ ਆਉਂਦੇ। ਇਨਕਮ ਟੈਕਸ, CPP, EI ਪਹਿਲਾਂ ਹੀ ਇਹ ਪੈਸੇ ਕੱਟੇ ਜਾਂਦੇ ਨੇ ਤੇ ਰਿਜ਼ਲਟ ਓਨਟਾਰੀਓ, ਬ੍ਰਿਟਿਸ਼ ਕੋਲੰਬੀਆ ਵਰਗੇ ਪ੍ਰੋਵਿੰਸਿਸ ਵਿੱਚ ਨੈਟ ਆਉਂਦਾ ਹੈ ਸਿਰਫ 2550 ਤੋਂ 2650 ਪ੍ਰਤੀ ਮਹੀਨਾ। ਮਤਲਬ ਤੁਹਾਡੀ ਮਿਹਨਤ ਦਾ 1/4 ਤੁਹਾਡੇ ਹੱਥ ਵਿੱਚ ਆਉਣ ਤੋਂ ਪਹਿਲਾਂ ਹੀ ਕੱਟ ਹੋ ਜਾਂਦਾ ਹੈ। ਤੇ ਫਿਰ ਬੰਦਾ ਕਹਿੰਦਾ ਹੈ ਯਾਰ ਮੈਂ 3400 ਕਮਾ ਰਿਹਾ ਪਰ ਰਿਐਲਿਟੀ 'ਚ ਬਣਦਾ ਮੇਰਾ 2600 ਹੈ। ਯਾਰ ਇਹ ਕੀ ਜਾਲ ਹੈ? ਜਾਲ ਹੈ ਗ੍ਰੋਸ ਵੇਜ ਡ੍ਰੀਮ ਤੇ ਨੈਟ ਵੇਜ ਨਾਈਟਮੇਅਰ। ਇਸ ਲਈ ਸਾਨੂੰ ਇਹ ਦੇਖਣਾ ਪਵੇਗਾ ਕਿ ਅਸੀਂ ਰੀਅਲ ਸੈਂਸ ਵਿੱਚ ਕਿੰਨੇ ਕਮਾ ਰਹੇ ਹਾਂ। ਹੁਣ ਆਉਂਦੀ ਹੈ ਉਹ ਚੀਜ਼ ਜਿਸ ਨੇ ਮਿਡਲ ਕਲਾਸ ਨੂੰ ਲਿਟਰਲੀ ਤੋੜ ਕੇ ਰੱਖ ਦਿੱਤਾ ਹੈ, ਉਹ ਹੈ ਹਾਊਸਿੰਗ ਤੇ ਰੈਂਟ। 2015 ਵਿੱਚ ਐਵਰੇਜ 1 ਬੈਡਰੂਮ ਦਾ ਰੈਂਟ ਸੀ $950 ਤੋਂ ਲੈ ਕੇ $1000 ਵਿੱਚ। ਉਦੋਂ $20 ਪ੍ਰਤੀ ਘੰਟਾ ਬਣਾਉਣ ਵਾਲਾ ਬੰਦਾ ਰੈਂਟ ਵਿੱਚ 35% ਦੇ ਕੇ ਵੀ ਸਾਹ ਲੈ ਸਕਦਾ ਸੀ। ਪਰ ਅੱਜ ਨੈਸ਼ਨਲ ਐਵਰੇਜ 1 ਬੈਡਰੂਮ ਰੈਂਟ ਹੈ ਕਿ $100। ਤੇ ਹੁਣ ਮੈਥ ਸੁਣੋ, ਨੈਟ ਪੇ 2600, ਰੈਂਟ ਗਿਆ 2000 ਤੋਂ ਜ਼ਿਆਦਾ ਤੇ ਬਚਿਆ ਕਿੰਨਾ 600। ਤੇ 600 ਵਿੱਚ ਬੰਦਾ ਕਰੂਗਾ ਕੀ? ਗਰੋਸਰੀ ਕਰੂਗਾ, ਬਿੱਲ ਕੱਢੂਗਾ, ਆਪਣੀ ਯੂਟਿਲਿਟੀਆਂ ਦੇ ਫੋਨ ਬਿੱਲ ਦਊਗਾ, ਟ੍ਰਾਂਜ਼ਿਟ ਦਾ ਖਰਚਾ, ਇੰਸ਼ੋਰੈਂਸ ਕਿੱਥੋਂ ਦੇਣਗੇ? ਸਟੈਟਿਸਟਿਕਸ ਕੈਨੇਡਾ ਕਹਿੰਦਾ ਹੈ ਕਿ ਜੇ ਰੈਂਟ ਇਨਕਮ ਦਾ 30% ਤੋਂ ਵੱਧ ਹੋਵੇ ਨਾ ਤਾਂ ਬੰਦਾ ਫਾਈਨੈਂਸ਼ੀਅਲੀ ਰਿਸਕ ਵਿੱਚ ਹੁੰਦਾ ਹੈ। ਪਰ ਅੱਜ ਲੋਕ 70 ਤੋਂ 80% ਦੇ ਰਹੇ ਨੇ। ਇਹ ਕਿਹੋ ਜਿਹੀ ਗਰੋਥ ਹੈ? ਇਹ ਤਾਂ ਸਰਵਾਈਵਲ ਵੀ ਨਹੀਂ ਹੈ। ਕਈ ਲੋਕ ਕਹਿੰਦੇ ਨੇ ਮਿਨੀਮਮ ਵੇਜ ਵੱਧ ਗਈ ਹੈ। ਹੁਣ ਠੀਕ ਹੈ, ਪਰ ਮਿਨੀਮਮ ਵੇਜ ਵਧਣਾ ਇਜ਼ ਨਾਟ ਇਕੁਅਲ ਟੂ ਲਾਈਫ ਅਫੋਰਡੇਬਲ ਹੋਣਾ। ਇੱਥੇ ਕਨਸੈਪਟ ਆਉਂਦਾ ਹੈ ਲਿਵਿੰਗ ਵੇਜ, ਮਤਲਬ ਉਹ ਵੇਜ, ਉਹ ਤਨਖਾਹ ਜਿੱਥੇ ਬੰਦਾ ਸਿਰਫ ਐਗਜ਼ਿਸਟ ਨਾ ਕਰੇ ਬਲਕਿ ਇੱਜ਼ਤ ਨਾਲ ਜੀ ਸਕੇ। ਟੋਰਾਂਟੋ ਦੇ ਵਿੱਚ ਲਿਵਿੰਗ ਵੇਜ $25.05 ਦੇ ਅਰਾਊਂਡ ਹੈ ਤੇ ਵੈਨਕੂਵਰ ਦੇ ਵਿੱਚ ਇਹ $25.68 ਪ੍ਰਤੀ ਘੰਟੇ ਦੇ। ਮਤਲਬ ਜੇ ਤੁਸੀਂ $20 ਕਮਾ ਰਹੇ ਹੋ ਨਾ ਤਾਂ ਤੁਸੀਂ $5 ਪ੍ਰਤੀ ਘੰਟਾ ਪਿੱਛੇ ਹੋ। ਤੇ ਇਹ ਸਿਰਫ ਨੰਬਰ ਨਹੀਂ ਨੇ, ਇਹ ਡਿਫਰੈਂਸ ਡਿਸਾਈਡ ਕਰਦੇ ਨੇ ਕਿ ਤੁਸੀਂ ਸੇਵਿੰਗਸ ਕਰੋਗੇ ਜਾਂ ਕਰਜ਼ੇ ਵਿੱਚ ਡੁੱਬ ਜਾਓਗੇ, ਤੁਸੀਂ ਵਕੇਸ਼ਨ ਜਾਓਗੇ ਜਾਂ ਓਵਰ ਟਾਈਮ ਵਿੱਚ ਫਸੇ ਰਹੋਗੇ, ਤੁਸੀਂ ਸਟੇਬਲ ਫੀਲ ਕਰੋਗੇ ਲਾਈਫ ਵਿੱਚ ਜਾਂ ਹਮੇਸ਼ਾ ਐਂਜ਼ਾਈਟੀ ਹੀ ਰਹੇਗੀ। ਸੋ ਹਾਂ, ਤੁਸੀਂ ਇੰਪਲੋਇਡ ਹੋ ਪਰ ਤੁਸੀਂ ਵਰਕਿੰਗ ਪੂਅਰ ਵਾਲੀ ਕੈਟਾਗਰੀ ਵਿੱਚ ਆ ਸਕਦੇ ਹੋ। ਆਓ ਹੁਣ ਗੱਲ ਕਰਦੇ ਹਾਂ ਕਿ ਸਾਡੀ ਇਨਕਮ ਕਿਉਂ ਸਕੁਈਜ਼ ਹੋ ਰਹੀ ਹੈ। ਦੇਖੋ, ਰੈਂਟ ਦੇ ਕੇ ਜੋ ਬਚਦਾ ਹੈ ਉਹ ਬਿਲਸ ਖਾ ਜਾਂਦੇ ਨੇ। ਅੱਜ ਗਰੋਸਰੀ ਸਟੋਰ ਵਿੱਚ ਬੰਦਾ ਬੈਗ ਵਿੱਚ ਚੀਜ਼ਾਂ ਪਾਉਂਦਾ ਹੈ ਤੇ ਕਾਊਂਟਰ ਤੇ ਪਹੁੰਚ ਕੇ ਲੱਗਦਾ ਹੈ ਇਹ ਕੀ ਹੋ ਗਿਆ, ਇਹ ਕਿੱਦਾਂ ਰੇਟ ਹੋ ਰਿਹਾ ਹੈ। ਪਹਿਲਾਂ $50 ਦਾ ਬੈਗ ਲੱਗਦਾ ਸੀ ਫੁੱਲ ਤੇ ਹੁਣ 120 ਵਿੱਚ ਵੀ ਹਾਫ ਐਮਟੀ ਫੀਲ ਹੁੰਦਾ ਹੈ। ਐਵਰੇਜ ਗਰੋਸਰੀ ਮਹੀਨੇ ਦੀ $400 ਟੱਚ ਕਰ ਜਾਂਦੀ ਹੈ ਈਜ਼ੀਲੀ। ਤੇ ਨਾਲ ਹੀ ਜੇ ਫੋਨ ਬਿੱਲ ਦੀ ਗੱਲ ਕਰੋ ਤਾਂ ਉਹ ਤਾਂ ਬਹੁਤ ਜ਼ਿਆਦਾ ਮਹਿੰਗੇ ਨੇ ਅਤੇ ਉਸਦਾ ਤੇ ਕੋਈ ਪ੍ਰੋਪਰ ਰੀਜ਼ਨ ਵੀ ਨਹੀਂ ਹੈ। ਹੁਣ ਜੇ ਰੈਂਟ ਦੀ ਗੱਲ ਕਰੀਏ ਤਾਂ ਉਹ ਹੈ 2000 ਤੇ ਇਨਕਮ ਹੈ 2600 ਤੇ ਬਚਦਾ ਹੈ 600। ਗਰੋਸਰੀ, ਫੋਨ ਪਲੱਸ ਇੰਟਰਨੈਟ ਦਾ ਬਿੱਲ, ਟ੍ਰਾਂਜ਼ਿਟ ਦਾ ਖਰਚਾ, ਇਹ ਸਭ ਮਿਲਾ ਕੇ ਮੈਥਮੈਟਿਕਲੀ ਇੰਪੋਸੀਬਲ ਹੋ ਜਾਂਦਾ ਹੈ। ਇਸ ਕਰਕੇ $20 ਪ੍ਰਤੀ ਘੰਟੇ ਵਾਲਾ ਬੰਦਾ ਕੋਈ ਅਮੀਰ ਤੇ ਬਣਨ ਦੀ ਗੱਲ ਬਹੁਤ ਦੂਰ ਦੀ ਹੈ। ਉਹ ਤਾਂ ਹਰ ਮਹੀਨੇ ਕ੍ਰੈਡਿਟ ਕਾਰਡ ਤੇ ਲਾਈਨ ਆਫ ਕ੍ਰੈਡਿਟ ਦੇ ਉੱਪਰ ਗੁਜ਼ਾਰਾ ਕਰ ਰਿਹਾ ਹੈ। ਤੇ ਇਹ ਸਿਰਫ ਪੈਸਾ ਨਹੀਂ, ਇਹ ਸਟ੍ਰੈਸ ਹੈ ਜੋ ਮੈਂਟਲ ਹੈਲਥ ਨੂੰ ਵੀ ਚੁੱਪ-ਚਾਪ ਖਾ ਜਾਵੇ। ਮੈਂ ਹੁਣ ਐਂਡ ਤੇ ਸਿਰਫ ਇਹੋ ਕਹਿਣਾ ਚਾਹੂੰਗਾ ਕਿ $20 ਹੁਣ ਸਕਸੈਸ ਤਾਂ ਬੜੀ ਦੂਰ ਦੀ ਗੱਲ ਹੈ, ਇਹ ਤਾਂ ਹੁਣ ਇੱਕ ਨਿਊ ਜ਼ੀਰੋ ਹੈ। ਦੇਖੋ, ਤੁਸੀਂ ਲੇਜ਼ੀ ਨਹੀਂ ਹੋ, ਤੁਸੀਂ ਨਲਾਇਕ ਨਹੀਂ ਹੋ, ਤੁਸੀਂ ਬਸ ਇੱਕ ਐਸੇ ਗੇਮ ਵਿੱਚ ਹੋ ਜਿੱਥੇ ਗੋਲ ਪੋਸਟ ਅੱਗੇ ਹੀ ਵਧਦਾ ਜਾ ਰਿਹਾ ਹੈ ਤੇ ਤੁਹਾਡੀ ਵੇਜ, ਤੁਹਾਡੀ ਤਨਖਾਹ ਉੱਥੇ ਹੀ ਖੜੀ ਹੈ। ਅੱਜ ਅਮੀਰ ਉਹ ਨਹੀਂ ਜਿਹਦੇ ਕੋਲ ਕਾਰ ਹੈ, ਅਮੀਰ ਉਹ ਹੈ ਜਿਹਦੇ ਕੋਲ ਮਹੀਨੇ ਦੇ ਐਂਡ ਤੇ ਜ਼ੀਰੋ ਤੋਂ ਉੱਪਰ ਕੁਝ ਬਚ ਜਾਵੇ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਫੁੱਲ ਟਾਈਮ ਕੰਮ ਕਰਦਾ ਹਾਂ ਫਿਰ ਵੀ ਕੁਝ ਨਹੀਂ ਬਚਦਾ ਤਾਂ ਤੁਸੀਂ ਇਕੱਲੇ ਨਹੀਂ ਹੋ। ਮੈਂ ਇੱਕ ਸਵਾਲ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਫੀਲ ਕਰਦੇ ਹੋ ਕਿ ਮਿਹਨਤ ਦੀ ਕੀਮਤ ਕੈਨੇਡਾ ਦੇ ਵਿੱਚ ਘਟ ਰਹੀ ਹੈ ਤੇ ਕੀ ਸੋਲੂਸ਼ਨ ਵੇਜ ਵਧਾਉਣਾ ਹੈ ਜਾਂ ਕਾਸਟ ਆਫ ਲਿਵਿੰਗ ਨੂੰ ਕੰਟਰੋਲ ਕਰਨਾ ਹੈ? ਕਮੈਂਟ ਵਿੱਚ ਆਪਣਾ ਐਕਸਪੀਰੀਅੰਸ ਜ਼ਰੂਰ ਦੱਸਣਾ ਅਤੇ ਸਬਸਕ੍ਰਾਈਬ ਕਰਨਾ ਸਾਡੇ ਚੈਨਲ ਗੁਰਾਲਮ ਟਾਕਸ ਨੂੰ, ਤਾਂ ਜੋ ਕਿ ਅਸੀਂ ਤੁਹਾਡੇ ਲਈ ਹੋਰ ਡੀਪ ਬ੍ਰੇਕਡਾਊਨਸ ਲੈ ਕੇ ਆ ਸਕੀਏ। ਸਤਿ ਸ਼੍ਰੀ ਅਕਾਲ ਜੀ।